ਸਤਿ ਸ਼੍ਰੀ ਅਕਾਲ ਜੀ। ਅੱਜ मैं ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ डिज़ाइन। इस डिज़ाइन ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ डिज़ाइन ਬਣਾਉਣਾ। इस डिज़ाइन ਦੀ ਪਹਿਲੀ ਸਿਲਾਈ पहले 2 कुंडे उल्टे बुनांगे, 1 2 धागा दूसरी साइड 3 कुंडे सीधे, 1 2 3 ਜਿਹੜੇ ਆਪਣੇ 5 ਕੁੰਡੇ ਬਣਾਏ ਨੇ 2 ਕੁੰਡੇ ਉਲਟੇ ਤੇ 3 ਕੁੰਡੇ ਸਿੱਧੇ। ਇਹਨਾਂ 5 ਕੁੰਡਿਆਂ ਨੂੰ ਆਪਾਂ ਸਿਲਾਈ ਦੇ ਵਿੱਚ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। ਧਾਗਾ ਆਪਣੀ ਸਾਈਡ 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 3 ਕੁੰਡੇ ਸਿੱਧੇ, धागा अपनी साइड 2 कुंडे उल्टे, धागा दूसरी साइड 3 कुंडे सीधे, धागा अपनी साइड 2 कुंडे उल्टे, धागा दूसरी साइड 3 कुंडे सीधे, धागा अपनी साइड 2 कुंडे उल्टे, धागा दूसरी साइड 3 कुंडे सीधे, धागा अपनी साइड 2 कुंडे उल्टे। पहली सिलाई अपने कंप्लीट कर लिए। दूसरी सिलाई उल्टी साइड तो जेडे अपने 2 कुंडे सीधी साइड तो उल्टे बुने ने उन्होंने उल्टी साइड तो आप सीधे बुनांगे। 2 कुंडे सीधे, धागा अपने वाले जेडे अपने 3 कुंडे सीधे बुने ने उल्टी साइड तो इन्होंने आप 3 कुंडे उल्टे बुनांगे। 3 कुंडे उल्टे। ਜਿਹੜੇ 5 ਕੁੰਡੇ ਆਪਣੇ ਬਣਾਏ ਨੇ 2 ਕੁੰਡੇ ਸਿੱਧੇ ਤੇ 3 ਕੁੰਡੇ ਉਲਟੇ। ਇਹਨਾਂ 5 ਕੁੰਡਿਆਂ ਨੂੰ ਆਪਾਂ ਵਾਰ-ਵਾਰ ਸਿਲਾਈ ਵਿੱਚ ਰਿਪੀਟ ਕਰਦੇ ਜਾਵਾਂਗੇ। ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, धागा दूसरी साइड 2 कुंडे सीधे, धागा अपनी साइड 3 कुंडे उल्टे, धागा दूसरी साइड 2 कुंडे सीधे, धागा अपनी साइड 3 कुंडे उल्टे, धागा दूसरी साइड 2 कुंडे सीधे। दूसरी सिलाई अपनी कंप्लीट हुई है जी। तीसरी सिलाई सीधी साइड तो तीसरी सिलाई सेम पहली सिलाई की तरह ही बनावांगे। 2 कुंडे उल्टे 3 कुंडे सीधे। इन्हां 5 कुंडियां नूं पूरी सिलाई च रिपीट करते जावांगे। 2 कुंडे उल्टे 3 कुंडे सीधे, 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 2 कुंडे उल्टे। ये अपनी तीसरी सिलाई कंप्लीट होगी सीधी साइड तो। चौथी सिलाई उल्टी साइड तो सेम दूसरी सिलाई की तरह ही बुनांगे। पहले 2 कुंडे अपने कोल सीधे ते 3 कुंडे उल्टे। ये देखो जी बैक साइड तो अपने कुंडे दिखाई देन लग जाते हैं सीधे उल्टे। जिहड़ा कुंडा जिस तरह दिखाई देगा आप सारी सिलाई उस तरह ही बुन लवांगे। पंजवीं सिलाई। इस सिलाई वाल खास ध्यान देने की लोड़ है। पहले 2 कुंडे आपां उल्टे बुनांगे, सिलाई पर इस तरह बल पावांगे।
ਪਹਿਲਾ ਕੁੰਡਾ ਜਿਹੜਾ ਆਪਾਂ ਬਿਨ ਬੁਣਿਆ ਉਤਾਰਾਂਗੇ, ਇਸ ਤਰ੍ਹਾਂ ਨਹੀਂ ਇਹ ਉਤਾਰਨਾ ਸਿਲਾਈ ਪਾ ਕੇ, ਇਹ ਇਸ ਤਰ੍ਹਾਂ ਸਿਲਾਈ ਪਾ ਕੇ ਬਿਨ ਬੁਣਿਆ ਉਤਾਰਨਾ। ਅਗਲੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਅੱਗੇ ਵਾਲੀ ਸਾਈਡ ਤੋਂ ਇਸ ਤਰ੍ਹਾਂ। ਜਿਹੜਾ ਕੁੰਡਾ ਆਪਾਂ ਬਿਨ ਬੁਣਿਆ ਉਤਾਰੇ, ਇਸ ਕੁੰਡੇ ਨੂੰ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਦੇਵਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਇਹ ਦੇਖੋ ਜੀ, ਆਹ 2 ਕੁੰਡੇ ਆਪਣੇ ਕੋਲ ਉਲਟੇ ਨੇ, ਇਹ 3 ਕੁੰਡਿਆਂ ਤੋਂ ਆਪਣੇ ਦੁਬਾਰਾ 3 ਕੁੰਡੇ ਬਣ ਗਏ। 2 ਕੁੰਡੇ ਵਲ ਨਾਲ ਬਣ ਗਏ, ਇੱਕ ਕੁੰਡਾ ਉਹਨਾਂ 3 ਕੁੰਡਿਆਂ ਤੋਂ ਬਣ ਗਿਆ। 2 ਕੁੰਡੇ ਉਲਟੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਪਹਿਲਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ ਇਸ ਤਰ੍ਹਾਂ, ਅਗਲੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ, ਤੇ ਇਹ ਪਹਿਲਾਂ ਵਾਲੇ ਕੁੰਡੇ ਨੂੰ ਇਹ ਦੂਸਰੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਦੇਵਾਂਗੇ, ਤੇ ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ, ਤਾਂ ਅੱਗੇ ਨੂੰ ਇਸ ਤਰ੍ਹਾਂ ਘੁਮਾਵਾਂਗੇ, ਸਿਲਾਈ ਉੱਪਰ ਵਲ ਪਾਵਾਂਗੇ। ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ ਇਸ ਤਰ੍ਹਾਂ, ਤੇ ਅਗਲੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਪਹਿਲਾਂ ਵਾਲੇ ਕੁੰਡੇ ਨੂੰ ਦੂਸਰੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਦੇਵਾਂਗੇ, ਤੇ ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਅਗਲੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਪਹਿਲਾਂ ਵਾਲੇ ਕੁੰਡੇ ਨੂੰ ਇਸ ਦੇ ਉੱਪਰ ਤੇ ਉਲਟਾ ਦੇਵਾਂਗੇ ਇਸ ਤਰ੍ਹਾਂ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਪਹਿਲਾ ਕੁੰਡਾ ਇਸ ਤਰ੍ਹਾਂ ਬਿਨ ਬੁਣਿਆ ਉਤਾਰਾਂਗੇ, ਅਗਲੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬਣਾਏ। ਸੇਮੀ ਸਿਲਾਈ ਉਲਟੀ ਸਾਈਡ ਤੋਂ। ਇਹ ਦੂਸਰੀ ਤੇ ਚੌਥੀ ਸਿਲਾਈ ਦੀ ਤਰ੍ਹਾਂ ਹੀ ਬੁਣਾਂਗੇ। 2 ਕੁੰਡੇ ਸਿੱਧੇ, 3 ਕੁੰਡੇ ਉਲਟੇ। ਸਾਰੀ ਸਿਲਾਈ ਇਸ ਤਰ੍ਹਾਂ ਹੀ ਰਿਪੀਟ ਕਰਦੇ ਜਾਵਾਂਗੇ। 2 ਕੁੰਡੇ ਸਿੱਧੇ, 3 ਕੁੰਡੇ ਉਲਟੇ। ਇਹਨਾਂ 6 ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।